भाई वीर सिंह जी लिखते गुरु ना गुरु गोबिंद सिंह महाराज सच्चे पातशाह जदों चलते जाते हैं सतगुरां दे चरणां दे विच जोड़ा नहीं हैगा। कंडे जड़े ने कई थावां ते गीटियां जड़ियां ने कई थावां ते पत्थर जड़े वजदे आ चरणां दे विच। कई थावां तो टहनियां जड़ियां ने रुखां दियां वह भी महाराज सच्चे पातशाह जी दे चोले नाल छूंदियां ने। हौली हौली करदे आ चोला जड़ा है जामा जड़ा पहने असी वह लीरों लीर हुंदा जांदा फटदा जांदा। तो कई थावां ते शरीर विच उह टहनियां दे कंडे वजदे आ ते खून निकलदे अंदरों चरणां दे विचों भी खून सिमदा है। पर कहिंदे ने मेरा गुरु साहब सच्चा पातशाह ऐसो दे एहो जे हालातां दे विच भी परमात्मा अकाल पुरख दे शुकर विच तुरिया जा रहा है। प्यारे ओ मूरत सतगुरु पातशाह जी दी ओ सूरत जिहड़े प्यारो आ हिल है आ जित है आ डोल है। कहिंदे ने इन्ना भारियां भारी जंगां दे होण दे बावजूद भी सतगुरु पातशाह जी चमे नहीं झुके नहीं रुके नहीं। तो अज प्यारो शरीर निर्बल हो गया महाराज का शरीर जिहड़ा इहदी शक्ति खत्म हो गई। तो भाई वीर सिंह लिखते एक जगह गुरु साहब सच्चे पातशाह ने अक दे फुल तोड़ के उन्होंने छकिया ते फिर उहदे पत्ते तोड़ के उहदे विचों दुध कढ के उहनू महाराज सच्चे पातशाह जी ने चखिया है। उहदे नाल थोड़ा जिहा शरीर नूं सुध आई उह कौड़ा बड़ा हुंदा प्यारिओ। पर महाराज सच्चे पातशाह जी कृपा करन शरीर का जो मर्यादा है इहदे विच कुछ बल हुंदा कुछ ताकत हुंदी ये शरीर की ताकत जो खत्म ही होंगी है पर गुरु साहब अजे भी उस तरह फुरती दे नाल अडोल तुरे चले जाते हैं। राह दे विच ना बाबा फरीद साहब का एक बचन आउंदा प्यारे बाणी दे विच के फरीदा गली सो सज्जन भी एक टुडेंदी नाल हाँ। कहिंदे तेनों लोग कहणगे असीं तेरे मित्र हाँ असीं तेरे सज्जन हाँ पर कहिंदे जदों लोड़ पैंदी आ ते कोई विरला वांझा ही खड़ा हुंदा नहीं ते सारे दौड़ जांदे ने। इह गल गुरु गोबिंद सिंह महाराज सच्चे पातशाह ने सानू समझाउण वास्ते ना कहिंदे ने एक इतिहासकार वखरी वखरी नावां दे नाल विचार लिखदे पर जो दास ने सुनी आ विचार कि एक मसंद हुंदा सी जिहदा नां सी पूरन ਉਹ ਆਨੰਦਪੁਰ ਸਾਹਿਬ ਜਾਇਆ ਕਰਦਾ ਸੀ ਕਈ ਦਫਾ ਗਿਆ ਸੀ ਤੇ ਮਹਾਰਾਜ ਨੂੰ ਕਹਿੰਦਾ ਸੱਚੇ ਪਾਤਸ਼ਾਹ ਤੁਸੀਂ ਮੇਰੇ ਘਰ ਤੇ ਆਉਂਦੇ ਹੀ ਨਹੀਂ ਮਹਾਰਾਜ ਮੈਂ ਇੰਨੀਆਂ ਬੇਨਤੀਆਂ ਕਰਦਾ ਤੁਸੀਂ ਕਦੇ ਮੇਰੇ ਘਰ ਵਿੱਚ ਵੀ ਚਰਨ ਪਾਇਆ ਕਰੋ। ਤੇ ਗੁਰੂ ਸਾਹਿਬ ਨੇ ਕਹਿਣਾ ਕੋਈ ਗੱਲ ਨਹੀਂ ਪੂਰਨ ਜਦੋਂ ਕਿਤੇ ਸਮਾਂ ਆਏਗਾ ਅਸੀਂ ਜ਼ਰੂਰ ਤੇਰੇ ਘਰ ਵੀ ਚਰਨ ਪਾਵਾਂਗੇ ਕੋਈ ਨਹੀਂ ਆਵਾਂਗੇ ਜ਼ਰੂਰ ਤੂੰ ਚਿੰਤਾ ਨਾ ਕਰ ਆਵਾਂਗੇ। ਕਈ ਵਾਰ ਉਹਨੇ ਇੱਦਾਂ ਜਾ ਕੇ ਬੇਨਤੀ ਆਨੰਦਪੁਰ ਸਾਹਿਬ ਕਰਨੀਆਂ पर गुरु साहब बाणी विच कहिंदे ने दिलों मुहब्बत जिन से ही सचिया जिन मन होर मुख होर से कांडे कचिया। सतगुरु मुहब्बत जानते हैं कि किहो जी मुहब्बत है मन विच उपरों उपरों दस रहे हैं उपरों उपरों कुछ कह रहे हैं जां दिलों दिल विच भी उही है तेरे बाहरों कुछ होर ते अंदरों कुछ होर ता नहीं। सतगुरु कहिंदे बाहरों निर्मल जीओ मैले जेडे बाहरों निर्मल ने ते अंदरों मैले ने ना बाहरों निर्मल जीओ मैले बाहरों निर्मल तिनी जन्म जुआ रहा। महाराज कहिंदे वो जन्म हार जांदे जेडे बाहरों बड़े निर्मल दिखाउंदे ने अपने आप नूं पर अंदर मैल भरी। हुण जेड़ा पूरन मसंद सी इहने प्यारिओ बड़ियां उत्थे बेनती करने पर अज जदों गुरु साहब सच्चे पातशाह जी दे कोल ना घोड़ा है ना चरणा विच जोड़ा ना कोई हाथ विच बाज है ते ना ही सिर ते सतगुरां दे कोई ताज आ प्यारे कोई फौजां नहीं नाल महाराज दे कोई बहुतियां कोई साहबजादे नहीं आ नाल सतगुरां दे। अज जदों कलगीधर पातशाह जामा लीरों लीर है तुरे जांदे ने महाराज ने हुण उहनूं परखिया है। सतगुरु पातशाह कहिंदे रात दा समां आ बड़ी धुंद पई आ ते बड़ी सर्दी दा समां आ। जदों महाराज सच्चे पातशाह उत्थे पहुंचे ना इस पूरन मसंद की हवेली दे विच इहदे घर दे विच सतगुरां दरवाजा खटखटाया ते कहिंदे ने अंदरों प्यारे पूरन दा मसंद दा नौकर जिहड़ा जीउणा इहदा नाम सी उह निकलिया। उहने वेख्या कि कोई सिंघ लगदा पर शरीर दे हालत बड़ी माड़ी है। उहने आख्या आओ जी जी आया नूं कहिंदे ने प्यारे उहने अंदर मारन नूं सद्दिया ਵਿੱਚ ਹਵੇਲੀ ਵਿੱਚ ਰਹਿੰਦਾ ਸੀ ਜਿੱਥੇ ਪਸ਼ੂ ਵਗੈਰਾ ਸਾਂਭੇ ਜਾਂਦੇ ਵਿਚਾਰਾ ਉੱਥੇ
ਥੱਲੇ ਬੈਠਾ ਅਤੇ ਇਹ ਪੂਰਨ ਅੰਦਰ ਉੱਪਰ ਚੁਬਾਰੇ 'ਤੇ ਸੁੱਤਾ ਸੀ। ਕਹਿੰਦੇ ਨੇ ਪਿਆਰੇ ਇਹਨੇ ਗੁਰੂ ਸਾਹਿਬ ਨੂੰ ਅੰਦਰ ਬੁਲਾਇਆ ਅਤੇ ਥੋੜ੍ਹੀ ਜਿਹੀ ਅੱਗ ਬਾਲ ਕੇ ਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਜਿਹੜੇ ਆ ਸਾਫ਼ ਕਰਨੇ ਚਾਹੁੰਦਾ ਸੀ ਕਿ ਗੁਰੂ ਕਾ ਸਿੱਖ ਆਇਆ। ਮਸੰਦ ਕੋਲੋਂ ਸੁਣਦਾ ਹੁੰਦਾ ਸੀ ਕਿ ਬੜੇ ਗੁਰੂ ਕੇ ਸਿੱਖਾਂ ਦੇ ਗੁਰੂ ਕੇ ਸਿੰਘਾਂ ਦੀ ਸੇਵਾ ਕਰਨ ਨਾਲ ਬੜਾ ਫਲ ਪ੍ਰਾਪਤ ਹੁੰਦਾ, ਬੜੀਆਂ ਬਖਸ਼ਿਸ਼ਾਂ ਵਰਤਦੀਆਂ, ਪਰ ਖੁਦ ਉਹ ਕਰਦਾ ਨਹੀਂ ਸੀ। ਅੱਜ ਇਹ ਜਿਉਣਾ ਜਿਹੜਾ ਉਹਦਾ ਨੌਕਰ ਜਿਹੜਾ ਉਹਨੇ ਚਾਹਿਆ ਮਹਾਰਾਜ ਦੀ ਸੇਵਾ ਕਰਨੀ। ਕਹਿੰਦੇ ਨੇ ਪਿਆਰਿਓ ਉਹਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਉਦੋਂ ਸੇਵੇ, ਮਹਾਰਾਜ ਦਾ ਕੋਸਾ ਜਲ ਕਰਕੇ ਨਾ ਕੋਸਾ ਗੁਰੂ ਸਾਹਿਬ ਦੀ ਉਦੋਂ ਸੇਵਾ ਕੀਤੀ। ਪਰ ਮਹਾਰਾਜ ਕਹਿੰਦੇ ਪਾਤਸ਼ਾਹ ਕਹਿੰਦੇ ਇੱਦਾਂ ਕਰ ਜਿਉਣਿਆ, ਸਾਡੀ ਸੇਵਾ ਛੱਡ, ਅਸੀਂ ਜਿਹੜੇ ਕੰਮ ਹੈ ਉਹ ਸਾਡਾ ਕੰਮ ਕਰਦੇ। ਮਹਾਰਾਜ ਦੱਸੋ ਕਿਹੜਾ ਕੰਮ ਹੈ? ਅਤੇ ਕਹਿੰਦੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਆਪਣੇ ਮਾਲਕ ਪੂਰਨ ਮਸੰਦ ਨੂੰ ਕਹਿ ਦੇ ਆਨੰਦਪੁਰ ਵਾਲਾ ਗੁਰੂ ਆਇਆ ਮਿਲਣ ਵਾਸਤੇ। ਕਹਿੰਦੇ ਨੇ ਜਦੋਂ ਇੰਨੀ ਗੱਲ ਕਹਿਣ ਦੀ ਡੇਰ ਸੀ ਅਤੇ ਇਹ ਜਿਹੜਾ ਜਿਉਣਾ ਸੀ ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗ ਪਿਆ ਅਤੇ ਰੋਣ ਲੱਗ ਪਿਆ। ਕਹਿੰਦਾ ਸਤਿਗੁਰੂ ਤੁਹਾਡੇ ਬਾਰੇ ਤਾਂ ਬੜੀਆਂ ਗੱਲਾਂ ਸੁਣੀਆਂ ਸੀ ਮਹਾਰਾਜ, ਤੁਹਾਡੇ ਤਖਤ ਤਾਜ ਬਾਰੇ, ਤੁਹਾਡੀ ਸ਼ਾਨੋ ਸ਼ੌਕਤ ਦੇ ਬਾਰੇ, ਤੁਹਾਨੂੰ ਲੋਕ ਸੀਸ ਝੁਕਾਉਂਦੇ, ਬੜਾ ਕੁਛ ਸੁਣਿਆ, ਪਰ ਅੱਜ ਆ ਕੀ ਦੇਖ ਰਿਹਾ ਤੁਹਾਡੀ ਹਾਲਤ ਮਹਾਰਾਜ ਇੱਦਾਂ ਦੀ? ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਉਣਿਆ ਉਹ ਸਭ ਕੁਛ ਛੱਡ, ਤੂੰ ਪਹਿਲਾਂ ਸਾਡਾ ਕੰਮ ਕਰ। ਕਹਿੰਦੇ ਨੇ ਪਿਆਰੇ ਤਾਂ ਚੜ੍ਹਿਆ ਨੇ ਜਦੋਂ ਤਾਂ ਪਚਵਾਰੇ ਦਾ ਜਾ ਕੇ ਦਰਵਾਜ਼ਾ ਖੜਕਾਇਆ ਅਤੇ ਪੂਰਨ ਕਹਿਣ ਲੱਗਾ ਅੰਦਰੋਂ ਨਿਕਲ ਕੇ, ਕਹਿੰਦਾ ਜਿਉਣਿਆ ਕੀ ਗੱਲ ਹੈ, ਅੱਧੀ ਰਾਤ ਤੂੰ ਦਰਵਾਜ਼ਾ ਖੜਕਾਈ ਜਾਂਦਾ? ਅੱਗੋਂ ਆਖਣ ਲੱਗਾ, ਜੀ ਆਨੰਦਪੁਰ ਸਾਹਿਬ ਵਾਲੇ ਗੁਰੂ ਆਏ ਨੇ ਅੱਜ। ਉਹਨੇ ਪਿਆਰੋ ਇੱਕਦਮ ਹੌਲੀ ਜਿਹੀ ਆਵਾਜ਼ ਵਿੱਚ ਆਖਿਆ, ਕਹਿਣ ਲੱਗਾ ਇੱਦਾਂ ਕਰ, ਥੱਲੇ ਜਾ ਕੇ ਕਹਿ ਦੇ ਪੂਰਨ ਇੱਥੇ ਹੈ ਨਹੀਂ ਗਾ। ਹੁਣ ਪਿਆਰੋ ਜਿੰਨੀ ਮਰਜ਼ੀ ਹੌਲੀ ਬੋਲੇ, ਸਤਿਗੁਰੂ ਤਾਂ ਦਿਲਾਂ ਦੇ ਜਾਣਦੇ ਨੇ, ਇੰਨੀ ਗੱਲ ਕਹਿਣ ਦੀ ਦੇਰ ਸੀ, ਸਤਿਗੁਰਾਂ ਸੁਣ ਲਿਆ। ਜਿਉਣਾ ਬੜਾ ਪਿਆਰਿਓ ਮੂੰਹ ਲਟਕਾ ਕੇ ਥੱਲੇ ਨੂੰ ਉਤਰਦਾ ਅਤੇ ਇੱਧਰੋਂ ਮੇਰਾ ਕੁਲਗੀ ਵਾਲਾ ਪਾਤਸ਼ਾਹ ਬਾਹਰ ਨੂੰ ਤੁਰ ਪਿਆ। ਸਤਿਗੁਰਾਂ ਜਦੋਂ ਜਾਣਾ ਚਾਹਿਆ ਤਾਂ ਇਹਨੇ ਜਿਉਣੇ ਨੇ ਅੱਗੇ ਹੋ ਕੇ ਰੁਕਿਆ, ਕਹਿਣ ਲੱਗਾ ਮਹਾਰਾਜ ਕਿੱਥੇ ਜਾਂਦੇ? ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਜਿਉਣਿਆ ਅਸੀਂ ਸਾਰਾ ਕੁਝ ਸੁਣ ਲਿਆ, ਅਸੀਂ ਪੂਰਨ ਦੀ ਗੱਲ ਸੁਣ ਲਈ ਹੈ। ਮਹਾਰਾਜ ਕਹਿਣ ਲੱਗੇ, ਅਸੀਂ ਸੁਣ ਲਿਆ। ਅੱਗੋਂ ਕਹਿੰਦੇ ਨੇ ਜਿਉਣਾ ਕਹਿਣ ਲੱਗਾ, ਸਤਿਗੁਰੂ ਜੀ ਅੱਜ ਤੱਕ ਮੈਂ ਕਦੇ ਪਰਮਾਤਮਾ ਨਾਲ ਰੋਸ ਨਹੀਂ ਕੀਤਾ ਕਿ ਮਹਾਰਾਜ ਮੈਂ ਇਹਨਾਂ ਦਾ ਨੌਕਰ ਬਣਿਆ, ਮੈਂ ਡੰਗਰਾਂ ਦਾ ਗੋਹਾ ਚੁੱਕਦਾ ਵਾਂ, ਅੱਜ ਤੱਕ ਮੈਂ ਗਰੀਬੀ ਦਾ ਮਿਹਣਾ ਕਦੇ ਨਹੀਂ ਮਾਰਿਆ ਪਰਮਾਤਮਾ ਨੂੰ, ਪਰ ਅੱਜ ਮੈਂ ਮਿਹਣਾ ਮਾਰਦਾ ਰੱਬ ਨੂੰ ਕਿ ਰੱਬਾ ਕਾਸ਼ ਤੂੰ ਮੈਨੂੰ ਛੋਟੀ ਜਿਹੀ ਕੁੱਲੀ ਦੇ ਦਿੰਦਾ ਰਹਿਣ ਵਾਸਤੇ, ਅਤੇ ਮੈਂ ਸਾਈ ਨੂੰ ਉਸ ਕੁੱਲੀ ਵਿੱਚ ਲੈ ਕੇ ਇਹਨਾਂ ਦੀ ਸੇਵਾ ਕਰ ਲੈਂਦਾ। ਮਹਾਰਾਜ ਕਹਿਣ ਲੱਗੇ, ਜਿਉਣਿਆ ਜਿਹੋ ਜਿਹਾ ਮਰਜ਼ੀ ਹਾਲ ਹੋ ਜਾਵੇ, ਜਿੱਦਾਂ ਦੇ ਮਰਜ਼ੀ ਹਾਲਾਤ ਹੋ ਜਾਣ, ਕਦੇ ਪਰਮਾਤਮਾ ਨੂੰ ਮਿਹਣਾ ਨਹੀਂ ਮਾਰੀਦਾ, ਹਰ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜਿਉਣਾ ਸਿੱਖੀਦਾ, ਤੇਰਾ ਤਾਂ ਨਾਮ ਹੀ ਜਿਉਣਾ ਹੈ। ਅਤੇ ਮਹਾਰਾਜ ਕਹਿੰਦੇ, ਜਿਉਣਾ ਸਿੱਖ ਜਿੱਦਾਂ ਦੇ ਮਰਜ਼ੀ ਹਾਲਾਤ ਆ ਜਾਣ, ਉਹਦਾ ਸ਼ੁਕਰ ਕਰਦੇ ਰਹਿਣਾ ਚਾਹੀਦਾ। ਉਹਨੇ ਵੇਖਿਆ ਗੁਰੂ ਮਹਾਰਾਜ ਦਾ ਇਹ ਸਰੂਪ ਕਿ ਸਰੀਰ ਕਿਹੋ ਜਿਹਾ, ਹਾਲਤ ਕਿਹੋ ਜਿਹੀ ਹੋ ਗਈ, ਪਰ ਅੱਜ ਵੀ ਚੜ੍ਹਦੀ ਕਲਾ ਉਸੇ ਤਰ੍ਹਾਂ। ਕਹਿੰਦੇ ਨੇ ਇਹਨੇ ਥੋੜ੍ਹਾ ਸਮਾਂ ਸੇਵਾ ਕੀਤੀ, ਮਹਾਰਾਜ ਨੂੰ ਰੋਕਣਾ ਚਾਹਿਆ, ਪਰ ਪਾਤਸ਼ਾਹ ਕਹਿੰਦੇ ਨਹੀਂ ਸਾਨੂੰ ਜਾਣ ਦੇ। ਕਹਿਣ ਲੱਗਾ ਮਹਾਰਾਜ ਫਿਰ ਥੋੜ੍ਹੀ ਜਿਹੀ ਸੇਵਾ ਕਰ ਲੈਣ ਦਿਉ। ਕਹਿੰਦੇ ਨੇ ਉੱਥੇ ਪਿਆਰ ਟਿੰਡ ਪਈ ਸੀ ਜਿਹੜੀ ਖੂਹਾਂ 'ਤੇ ਲੱਗੀ ਹੁੰਦੀ ਹੈ, ਉਹ ਇੱਕ ਟਿੰਡ ਪਈ ਸੀ ਅਤੇ ਉਸ ਟਿੰਡ ਦੇ ਵਿੱਚ ਨਾ ਇਹਨੇ ਅੱਗ ਬਾਲੀ, ਅੱਗ ਬਾਲ ਕੇ ਪਾ ਦਿੱਤੀ ਅਤੇ ਕਹਿਣ ਲੱਗਾ ਮਹਾਰਾਜ ਹੋਰ ਤਾਂ ਕੋਈ ਮੈਂ ਸੇਵਾ ਨਹੀਂ ਕਰ ਸਕਦਾ, ਪਰ ਸੱਚੇ ਪਾਤਸ਼ਾਹ ਇਹ ਟਿੰਡ ਵਿੱਚ ਅੱਗ ਬਾਲੀ ਆ, ਜਿੱਥੋਂ ਤੱਕ ਬਲਦੇ ਆ ਤੁਸੀਂ ਨਾਲ ਲੈ ਜਾਓ, ਨਾਲੇ 'ਤੇ ਲੋਹ ਰਹੇਗੀ ਅਤੇ ਨਾਲੇ ਮਹਾਰਾਜ ਇਸ ਅੱਗ ਦਾ ਸੇਕ ਲੱਗਦਾ ਰਹੇਗਾ। ਇਤਿਹਾਸਕਾਰ ਦੱਸਦੇ ਨੇ ਕਿ ਪਿਆਰਿਓ ਇਹ ਟਿੰਡ ਜਿਹੜੇ ਆ ਇਹਨੂੰ ਲੈ ਕੇ ਗੁਰੂ ਸਾਹਿਬ ਜਦੋਂ ਗਏ ਨੇ ਮਾਛੀਵਾੜੇ ਦੇ ਜੰਗਲ ਦੇ ਵਿੱਚ, ਉੱਥੇ ਇਹ ਟਿੰਡ ਦੇ ਵਿੱਚ ਜਦੋਂ ਅੱਗ ਬੁੱਝ ਗਈ ਅਤੇ ਇਹਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਸਿਰਹਾਣਾ ਲਾਇਆ, ਇਹਨੂੰ ਕੱਪੜੇ ਦੇ ਵਿੱਚ ਲਪੇਟ ਕੇ ਇਹਦਾ ਸਿਰਹਾਣਾ ਲਾ ਕੇ ਅਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲ ਦੇ ਵਿੱਚ ਸੌਂ ਗਏ ਸਨ, ਆਰਾਮ ਕੀਤਾ ਸੀ। ਉਹ ਸਤਿਗੁਰੂ ਸੱਚਾ ਪਾਤਸ਼ਾਹ ਜਿਹੜੇ ਪਿਆਰਿਓ ਤਖਤਾਂ ਤਾਜਾਂ ਦੇ ਮਾਲਕ ਨੇ, ਜਿਨ੍ਹਾਂ ਨੂੰ ਦੇਵਗਣ ਜਿਹੜੇ ਨੇ ਉਹ ਵੀ ਸੀਸ ਝੁਕਾਉਂਦੇ ਆ, ਸਾਰਾ ਜਗਤ ਨਮਸਕਾਰਾਂ ਕਰਦਾ, ਪਰ ਅੱਜ ਸਤਿਗੁਰੂ ਮਹਾਰਾਜ ਸੱਚਾ ਪਾਤਸ਼ਾਹ ਸਾਹਿਬਜ਼ਾਦੇ ਨਾਲ ਨਹੀਂ ਨੇ। ਜਿਹੜੇ ਸਿੰਘ ਸੂਰਮੇ ਸਨ, ਸ਼ੇਰਾਂ ਵਾਂਗ ਗਰਜਦੇ ਸਨ, ਉਹ ਵੀ ਨਾਲ ਨਹੀਂ, ਇਕੱਲੇ ਹੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ। ਕਹਿੰਦੇ ਨੇ ਪਿਆਰਿਓ ਹੇਠਾਂ ਜ਼ਮੀਨ ਦੇ ਉੱਪਰ
ਖੱਬਾ ਪਾਸਾ ਥੱਲੇ ਸੱਜਾ ਪਾਸਾ ਉੱਪਰ ਨੂੰ ਕਰਕੇ ਦੋਵੇਂ ਹੱਥ ਛਾਤੀ ਵਾਲੇ ਪਾਸੇ ਨੂੰ ਕਰਕੇ ਟਿੰਡ ਦਾ ਸਿਰਹਾਣਾ ਲਾ ਕੇ ਜਾਮਾ ਲੀਰੋ ਲੈ ਰਿਹਾ ਉਸ ਅਕਾਲ ਪੁਰਖ ਦੇ ਪਾਣੀ ਦੇ ਵਿੱਚ ਸ਼ੁਕਰ ਦੇ ਵਿੱਚ ਆਰਾਮ ਕਰਦੇ ਨੇ। ਸੋ ਇੰਨੇ ਨੂੰ ਪਿਆਰਿਓ ਇਹ ਬਾਗ ਹੈ ਕਹਿੰਦੇ ਨੇ ਪੰਜਾਬੇ ਗੁਲਾਬੇ ਦਾ ਜਿੱਥੇ ਗੁਰੂ ਸਾਹਿਬ ਆਰਾਮ ਕਰਦੇ। ਸਤਿਗੁਰਾਂ ਨੇ ਸਮਾਂ ਬਖਸ਼ਿਸ਼ ਕੀਤਾ ਅਤੇ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਕਿ ਇਧਰੋਂ ਮਾਰੇ ਦੇ ਸਿੰਘ ਵੀ ਆਏ ਅਤੇ ਪੰਜਾਬੀ ਦਾ ਗੁਲਾਬੀ ਦਾ ਜਿਹੜਾ ਨੌਕਰ ਸੀ ਉਹ ਵੀ ਇਸ ਬਾਗ ਦੇ ਵਿੱਚ ਆਇਆ, ਉਹਨੇ ਵੀ ਮਾਰਨ ਨੂੰ ਵੇਖਿਆ, ਉਹਨੇ ਫਿਰ ਜਾ ਕੇ ਆਪਣੇ ਘਰ ਦੱਸਿਆ। ਅਤੇ ਇਧਰੋਂ ਪਿਆਰਿਓ ਗੁਰੂ ਪਾਤਸ਼ਾਹ ਜੀ ਦੇ ਤਿੰਨੋਂ ਸਿੰਘ ਜਿਹੜੇ ਨੇ ਮਾਰਨ ਨੂੰ ਲੱਭਦਿਆਂ ਹੋਇਆ ਇੱਥੇ ਆ ਗਏ ਨੇ। ਸਤਿਗੁਰਾਂ ਨੇ ਸਮਾਂ ਦਿੱਤਾ ਅਤੇ ਕੱਲ੍ਹ ਨੂੰ ਆਪਾਂ ਵਿਚਾਰਾਂਗੇ। ਅੱਜ ਦੀ ਵਿਚਾਰ ਦੇ ਵਿੱਚ ਸਤਿਗੁਰੂ ਮਹਾਰਾਜ ਸਾਨੂੰ ਦੱਸ ਦਿਆ ਕਿ ਭਾਈ ਖੋਟਾ ਖਰਾ ਪਰਖੀ ਹੈ ਸਾਹਿਬ ਕਹਿ ਦੀਬਾਣ। ਖੋਟਾ ਅਤੇ ਖਰਾ ਪਰਖਿਆ ਜਾਂਦਾ ਸਾਹਿਬ ਦੇ ਦੀਬਾਣ ਦੇ ਵਿੱਚ, ਉਹਦੀ ਸਭਾ ਦੇ ਵਿੱਚ। ਜਿਵੇਂ ਪੂਰਨ ਮਸੰਦ ਜਿਹੜਾ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਖਰਾ ਬਣਦਾ ਸੀ ਅਨੰਦਪੁਰ ਸਾਹਿਬ ਜਾ ਕੇ, ਪਰ ਖੋਟਾ ਸੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਦੀ ਜਦੋਂ ਪਰਖ ਕੀਤੀ ਅਤੇ ਮਹਾਰਾਜ ਕਹਿੰਦੇ ਨੇ ਜਾਂ ਪਰਖਿਆ ਖੋਟਾ ਹੋਏ ਜਾਏ। ਜਦੋਂ ਪਰਖ ਕਰੀਏ ਤਾਂ ਖੋਟਾ ਹੋ ਜਾਂਦਾ ਇੱਦਾਂ ਦਾ ਜਿਹੜਾ ਕੱਚਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੋਂ ਤੱਕ ਆਖਿਆ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ। ਜਦੋਂ ਕਸੌਟੀ ਲੱਗਦੀ ਹੈ ਕਸਵੱਟੀ 'ਤੇ ਲਾਇਆ ਜਾਂਦਾ ਅਤੇ ਪਿਆਰਿਓ ਝੂਠਾ ਜਿਹੜਾ ਟਿਕਦਾ ਨਹੀਂ, ਜਿਵੇਂ ਪੂਰਨ ਮਸੰਦ ਟਿਕਿਆ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰਨ, ਸੱਚ ਦਾ ਮੰਤਰ ਬਖਸ਼ਿਸ਼ ਕਰਕੇ ਸਾਨੂੰ ਝੂਠ ਤੋਂ ਸੱਚ ਵਾਲੇ ਰਾਹ ਲੈ ਜਾਣ। ਜਿਹੜਾ ਝੂਠ ਦਾ ਮਾਰਗ ਹੈ, ਦਿਖਾਵੇ ਦਾ ਮਾਰਗ ਆ, ਇਹਦੇ ਤੋਂ ਸਤਿਗੁਰੂ ਸਾਨੂੰ ਬਚਾ ਕੇ ਸੱਚ ਦੇ ਰਾਹ 'ਤੇ ਲੈ ਜਾਣ। ਕਿਉਂਕਿ ਮਹਾਰਾਜ ਤੁਸੀਂ ਆਪ ਹੀ ਸਾਨੂੰ ਕਹਿ ਰਹੇ ਹੋ ਤੁਮ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨਿਹ ਕਪਟ ਕਮਾਵੋ ਹਰ ਕੀ ਹਰ ਘਾਲ ਮੇਰੇ ਸਿੱਖੋ। ਅੰਦਰੋਂ ਕਪਟ ਛਲ ਫਰੇਬ ਖਤਮ ਕਰ ਦਿਓ, ਨਿਹ ਕਪਟ ਹੋ ਕੇ, ਨਿਸ਼ਕਪਟ ਹੋ ਕੇ, ਨਿਸ਼ਕਾਮ ਹੋ ਕੇ ਹਰੀ ਦੀ ਘਾਲ ਘਾਲਣਾ ਕਰੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਸੀ ਪੂਰਨ ਮਸੰਦ ਦੇ ਵਿਚਾਰ। ਭਾਈ ਵੀਰ ਸਿੰਘ ਨੇ ਤਾਂ ਨਹੀਂ ਲਿਖੀ ਪਿਆਰਿਓ, ਕਿਉਂਕਿ ਸਾਰਾ ਇਤਿਹਾਸ ਨਹੀਂ ਮਿਲਦਾ ਕਈ ਵਾਰੀ, ਪਰ ਵਿਦਵਾਨਾਂ ਨੇ ਖੋਜ ਕੀਤੀ ਜਿਨ੍ਹਾਂ ਨੇ ਵੱਖਰੇ ਵੱਖਰੇ ਨਾਵਾਂ ਦੇ ਨਾਲ ਪਿਆਰਿਓ ਉਸ ਮਸੰਦ ਦਾ ਨਾਮ ਲਿਆ ਜਾਂਦਾ। ਪਰ ਜਿਵੇਂ ਵੀ ਵਿਚਾਰ ਹੋਵੇ, ਮੇਨ ਇਹ ਹੈ ਕਿ ਹੈ ਸੀ ਮਸੰਦ। ਮਸੰਦ ਲਫ਼ਜ਼ ਪਤਾ ਕੀ ਹੈ? ਕਥਾਵਾਚਕ, ਸੰਗਤਾਂ ਨੂੰ ਤਾਰਨ ਵਾਸਤੇ ਗੁਰੂ ਚਰਨਾਂ ਵਿੱਚ ਲਾਉਣ ਵਾਲਾ, ਉਹ ਮਸੰਦ ਜਿਹੜਾ ਸੰਗਤਾਂ ਨੂੰ ਕਹਿੰਦਾ ਭਾਈ ਨਾਮ ਜਪਿਆ ਕਰੋ, ਗੁਰੂ ਦੀ ਸੇਵਾ ਕਰਿਆ ਕਰੋ, ਲੋਕਾਂ ਦਾ ਭਲਾ ਕਰਿਆ ਕਰੋ। ਇੱਦਾਂ ਗੁਰੂ ਕੇ ਬਚਨ, ਗੁਰਬਾਣੀ ਦੇ ਬਚਨ ਜਿਹੜੇ ਨੇ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਦਾ, ਉਹਨੂੰ ਮਸੰਦ ਕਹਿੰਦੇ। ਪਰ ਪਿਆਰੇ ਭ੍ਰਿਸ਼ਟਿਆ ਗਿਆ ਸੀ, ਜਿਹਦੇ ਕਰਕੇ ਨਾਮ ਤਾਂ ਮਸੰਦ ਹੈ, ਨਾਮ ਤਾਂ ਹੈ ਗੁਰੂ ਕਾ ਸੇਵਕ, ਪਰ ਪਿਆਰਿਓ ਸਿਰਫ ਨਾਮ ਹੀ ਨਾਮ ਰਹਿ ਗਿਆ, ਅੰਦਰ ਗੱਲ ਉਹਦਾ ਦੀ ਕੋਈ ਨਹੀਂ ਰਹੀ। ਪਰ ਮੇਰਾ ਗੁਰੂ ਕਲਗੀਆਂ ਵਾਲਾ ਸਤਿਗੁਰੂ ਪਾਤਸ਼ਾਹ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਇਹ ਵਿਚਾਰਾਂ ਆਪਾਂ ਪਿਆਰਿਓ ਕੱਲ੍ਹ ਨੂੰ ਸਮਾਂ ਮਿਲਿਆ ਅਤੇ ਸਾਂਝੀਆਂ ਕਰਾਂਗੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰ ਦੇਣ, ਭੁੱਲਾ ਚੁੱਕਾ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।